टीवी देख रहे सारे दर्शकों का स्वागत है। दस गेड़ा दियां बैठकां हो चुकियां ने, पर जे दसवें गेड़ की बैठक की गल कर लिए बड़ी अहम रही है, क्योंकि सस्पेंशन तक गल पहुंच गई। जां असीं इह कह लईए भी सरकार सोधा करती सी, सरकार ये मानती सी कि खेती कानून लाभदायक ने, पर हुण कितना कितने सस्पेंड ते आ गई है। पर किसानां दा स्टैंड की है इस वक्त, क्योंकि रद दा एक शब्द जो हजे तक काबज़ है कि रद्द करवा के जाने आ कि सस्पेंड से सहमति बनेगी। मेरे नाल रजिंदर सिंह ने, रजिंदर जी गल ये है भी सस्पेंड हो गया, रद्द तो सस्पेंशन ते आ गए, सरकार नूं असीं मान सकते भी दो स्टैप अगे आई है, किसानों का बैकफुट तो नहीं हो गया कि नहीं जी? असी सुरखाब जी जिहड़ी पोजीशन लैके आए हाँ उस पोजीशन पर खड़े हाँ। जो असी लोगों नूं यह कह के लैके आए हैं भी 6 महीने का राशन लैके चलो, महीने तो अजे 2 होए आ। जो असी कहने कि विसाखी इत्थे मनाउणी आ, इहदा मतलब कि असी पूरा धार के आए हुए हैं कि जिन्ना समा कानून रद्द नहीं हुंदे गे उन्ना समा असी पिछे नहीं हटांगे। जिथों तक सस्पेंशन वाला मामला, मान लो सस्पेंड, मान लो 2 साल लई कानून सस्पेंड हो जांदे आ, कमेटी बननी आ, कमेटी स्वामीनाथन कमिशन किंदी कमेटी सी, सरकार दी कमेटी सी ना, वह कमेटी का की बनिया? इत्थे किन्नियां कमेटियां बनियां? कमेटी का मतलब देखना कम से मिट्टी पाना, कमेटी भी कमेटी का मतलब ही कम से मिट्टी पाना होंदा। इस करके असी हुण जे सरकार कमेटी बनाउण दी गल कर रही है तो फिर वो सुप्रीम कोर्ट की कमेटी का एक मतलब, सुप्रीम कोर्ट की कमेटी तो खुद रद्द कर रही है। इहदा मतलब सरकार भी समझ रही है कि कमेटियां जिहड़ियां हुंदियां ने लोगों के मामलों तलकाउण वास्ते हुंदियां ने। 2 सालों बाद मान लो कमेटी का यह फैसला आ जाए भी कानून लागू रहणगे, तो 2 सालों बाद लोग की कहणगे कि उदों एडा वड्डा इकट्ठ होया सी वी यार उदों ही यब मका दिंदे इन्हां कानूनां दा, क्यों मन्ने? सारी उम्र पछतावा रहूगा। इतिहासक लहरां च इतिहासक फैसले लै जांदे आ। इस करके कोई कमेटी नहीं, कोई सस्पेंशन नहीं, कानून रद्द कराए तो बिना पिछे हटन दा मामला नहीं। ओ कि इकट्ठ हो गया जे हुण रद्द करवाए पिछे मुड़ गए तां कितें ना कितें सस्पेंड जां कमेटियां दे विचार चर्चा होगी तां लंबे जां ठंडे बस्ते काम पै जूगा। फिर कल जदों 1 साल दी तजवीज़ नूं ठुकराता सी, पर 2 साल वाले नूं क्यों नहीं ठुकराया गया? नहीं देखो, ओ असीं तां उस तजवीज़ नूं मन्निया ही नहीं हैगा। हर मीटिंग दे विच सरकार ये कहिंदी वी तुसीं विचार लो, तो अही कह भी कोई गल नहीं, असी भी हर मीटिंग च यही कह के आने कि तुसी रिपील वाली गल विचार लो, पर यह कमेटी ते सस्पेंशन वाली गल किसी नूं नहीं मंजूर गी। सारे ये कानून नूं रद्द कराउण आए आ, ते रद्द कराउण ते जिहड़ी गल हैगी आ उह रहूगी। इहदे च असल दे विच मोदी सरकार यह इंप्रैशन देना चाहुंदी किसी तरीके नाल भी यह दर्शा सके भी देखो असी रद्द नहीं कीते। उह कहिंदे ने कि रद्द तुरा जो मर्जी करा लो, कानून सस्पेंड करा लो, मान लो कोई कहे 3 साल ही करा लो, 4 साल ही करा लो, जिन्ना समा मोदी रहिंदा हैगा। मामला यह हैगा कि जे सरकार ये प्रभाव देने च कामयाब रही कि असी भी कानून जिहड़े हैगे भी रद्द नहीं कीते गए, तां फिर वह इस देश दे विच जिहड़े लोकां दे मुद्दे आ हटा के जिहड़े धर्म ते जाति दे मुद्दियां ते राज कर रहे आ, के जिहड़े धर्म ते जाति दे मुद्दियां ते राज कर रहे हैगे आ हुण, जिवें उह राम मंदिर वाला पूरे जोर शोर नाल मामला प्रचार रहे हैगे आ। एड्डी वड्डी ये स्ट्रगल आ, इतिहासक लड़ाई आ, जिन्हें धर्म जात खिता सब नूं पिछे छड़ता, एक भाईचारा मतलब एड्डा वड्डा उसरिया और सरकार के हत्थां पैरां च आई हुई आ। 7 सालों च पहली बार उन्होंने एड्डी मजबूत चुनौती जिहड़ी आ पेश हुई आ। इस घोल का जितना कानून रद्द कराने साडे सारिआं दे भविख वास्ते, देश दे भविख वास्ते बहुत लाजमी आ। इस करके कमेटी ते सस्पेंशन ते विचार करन दी कोई तुक बनदी नहीं है। मीटिंग अज हैगी है, बाय चांस जे सहमति हुंदी है, बाय चांस मैं एक सवाल आशंका दे विच लैके जा रहा है कि जेकर कितने हो जाती है असं ये मान लीए भी लखां दा कट जिहड़ा बैठा आ वह वापस चला जाऊगा? नहीं जी, इहदे ते देखो मैं तो इस ते सहमति ते मैं कुछ नहीं कहना चाहूँगा। मैं सिर्फ इन्ना कहना चाहूँगा कि असी कानून रद्द कराउण आए हैं, लोग भी कानून रद्द कराउण वाले आए आ और यही गल कह के आए हैं। जे असी यह कह के आए भी 6 महीने भावें लड़न नूं तैयार हाँ, फिर पिछे हटन दा जां सहमति बनाउण दा कोई अधिकार नहीं गा, मतलब कोई सवाल ही नहीं पैदा हुंदा गा। रद्द करावांगे और 26 दी जिहड़ी किसान परेड आ वह जिहड़ी हैगी डट के जिहड़ी करांगे दिल्ली दे विच। जेकर हुण मैं सरकार दे रवैये दी गल करां तां असीं इह मान लईए भी 10वें गेड़ दी बैठक च आ के शायद सरकार ने गलबात शुरू कीती आ। बिल्कुल जी, असल च गलबात शुरू ही कल होई है। पहलियां 9 मीटिंगां तां बस इधर उधर दियां गल्लां करदे रहे, कल असल दे विच पहली वारी गल शुरू हुई है कि जिंदे चो सरकार कोई गल मनन वाले पासे तुरी हैगी है। इस करके असी मनदे वी गल हुण शुरू हुई हैगी आ, इस करके गल नूं हुण सिरे ला के हटना चाहीदा। एक दिन छड के मीटिंग 26 दा प्रभाव मान लईए भी 26 तों पहला एक मीटिंग होर, तो शायद हो सकदा है भी 24-25 नूं इक होर हो जाए।
ਬਿਲਕੁਲ ਜੀ, ਉਹ ਤਾਂ ਹੁਣ ਕੱਲ੍ਹ ਨੂੰ ਮੀਟਿੰਗ ਆ, ਉਹ ਤਾਂ ਅੱਜ ਹੀ ਕਹਿੰਦੇ ਸੀਗੇ ਕਿ 21 ਤਰੀਕ ਨੂੰ ਕਰੋ, ਹੁਣ ਤਾਂ ਉਹ ਸਾਰੇ ਪੱਬਾਂ ਭਾਰ ਹੋਏ ਵੇ ਆ। ਦੋ ਪੁਲਿਸ ਪ੍ਰਸ਼ਾਸਨ ਨੇ ਮੀਟਿੰਗਾਂ ਕੀਤੀਆਂ, ਕੱਲ੍ਹ ਵੀ ਪੁਲਿਸ ਨੇ ਪ੍ਰਸ਼ਾਸਨ ਨੇ ਸਾਨੂੰ ਬੁਲਾਇਆ ਸੀ, ਕੱਲ੍ਹ ਵੀ ਬਹੁਤ ਸਾਫ਼ ਕਿਹਾ ਕਿ ਅਸੀਂ ਪੂਰਾ ਅਮਨ ਕਿਸਾਨ ਪਰੇਡ ਕਰਨੀ ਚਾਹੁੰਦੇ ਦਿੱਲੀ ਦੇ ਵਿੱਚ। ਪਰ ਜੇ ਤੁਸੀਂ ਸ਼ਾਂਤੀ ਨਹੀਂ ਚਾਹੁੰਦੇ ਗੇ ਫਿਰ ਤੁਸੀਂ ਬੈਰੀਗੇਟਿੰਗ ਕਰੋਗੇ, ਜੇ ਤੁਸੀਂ ਸ਼ਾਂਤੀ ਚਾਹੁੰਦੇ ਹੋ ਫਿਰ ਤੁਹਾਨੂੰ ਬੈਰੀਗੇਟਿੰਗ ਨਹੀਂ ਕਰਨੀ ਚਾਹੀਦੀ ਗੀ। ਇਹ ਗੱਲ ਅਸੀਂ ਸਾਫ਼ ਕਹਿ ਚੁੱਕੇ ਹਾਂ ਸਰਕਾਰ ਨੂੰ ਵੀ ਔਰ ਪੁਲਿਸ ਨੂੰ। ਜ਼ਿੰਮੇਵਾਰੀ ਕਿਹਦੀ ਬਣਦੀ ਆ ਜੋ ਪੁਲਿਸ ਦੀ ਗੱਲ ਕਰ ਰਹੀ ਤੁਹਾਡੇ ਕੋਲ, ਜੇ ਬਦਲਵਾਂ ਰੂਟ ਦਿੰਦੇ ਨੇ ਜਾਂ ਜੋ ਖਦਸ਼ੇ ਜਿਤਾਏ ਜਾ ਰਹੇ ਨੇ ਇਸ ਵਕਤ ਕਿ ਕਿਤੇ ਨਾ ਕਿਤੇ ਹਿੰਸਾਜਨਕ ਨਾ ਹੋ ਜਾਵੇ, ਜ਼ਿੰਮੇਵਾਰੀ ਵੱਡੀ ਫਿਰ ਕਿਹਦੀ ਬਣਦੀ ਆ? ਬਤੌਰ ਨਾਗਰਿਕ ਤੁਹਾਡੀ ਵੀ ਬਣਦੀ ਹੈ ਨਾ, ਕੱਲ੍ਹ ਨੂੰ ਕੋਈ ਊਚ ਨੀਚ ਨਾ ਹੋਵੇ। ਇਹ ਸਾਰੇ ਮਾਮਲੇ ਦੀ ਜੜ ਕੀ ਆ ਕਿ ਅਸੀਂ 26 ਦੀ ਕਿਸਾਨ ਪਰੇਡ ਕਰਨ ਵਾਸਤੇ 2 ਮਹੀਨੇ ਬੈਠੇ ਹੋਏ, ਅਸੀਂ ਕਾਨੂੰਨ ਰੱਦ ਕਰਾਏ ਆ। ਮਸਲੇ ਦੀ ਜੜ ਕਾਨੂੰਨ ਆ, ਇਸ ਕਰਕੇ ਸਰਕਾਰ ਤਿੰਨੋਂ ਖੇਤੀ ਕਾਨੂੰਨ ਰੱਦ ਕਰਦੇ, ਨਾਲੇ ਹੁਣ ਤਾਂ ਉਹਨੂੰ ਸਪੈਸ਼ਲ ਪਾਰਲੀਮੈਂਟ ਦਾ ਸੈਸ਼ਨ ਵੀ ਨਹੀਂ ਬੁਲਾਉਣਾ ਪੈਣਾ। 29 ਜਨਵਰੀ ਤੋਂ ਵਾਈਟ ਸੈਸ਼ਨ ਸ਼ੁਰੂ ਹੋ ਰਿਹਾ, ਸਰਦ ਰੁੱਤ ਦਾ ਸੈਸ਼ਨ ਤਾਂ ਇਹਨਾਂ ਨੇ ਇਸ ਕਰਕੇ ਰੱਦ ਕਰਤਾ, ਕੋਰੋਨਾ ਦਾ ਬਹਾਨਾ ਬਣਾ ਲਿਆ। ਅਸਲ ਦੇ ਵਿੱਚ ਰੌਲਾ ਉਦੋਂ ਵੀ ਇਹ ਸੀਗਾ ਕਿ ਖੇਤੀ ਕਾਨੂੰਨਾਂ ਦੇ ਖਿਲਾਫ ਲੜਾਈ ਚੱਲ ਰਹੀ ਆ, ਪਾਰਲੀਮੈਂਟ ਦੇ ਵਿੱਚ ਵੀ ਰੌਲਾ ਪੈਣਾ। ਹੁਣ 29 ਜਨਵਰੀ ਤੋਂ ਪਾਰਲੀਮੈਂਟ ਦਾ ਸੈਸ਼ਨ ਆ ਰਿਹਾ, ਬਜਟ ਸੈਸ਼ਨ, ਉਹ ਇਹ ਪੋਸਟਪੋਨ ਨਹੀਂ ਕਰ ਸਕਦੇ ਗੇ, ਉਹ ਤਾਂ ਚੱਲਣਾ ਹੀ ਚੱਲਣਾ ਹੈਗਾ। ਇਸ ਕਰਕੇ ਇਹਨਾਂ ਨੂੰ 26 ਤੋਂ ਵੱਧ ਸਿਰਦਰਦੀ ਉਹਦੀ ਵੀ ਹੈਗੀ ਆ। ਇਸ ਕਰਕੇ ਅਸੀਂ ਤਾਂ ਸਮਝਦੇ ਹਾਂ ਕਿ ਇਕੱਲਾ 26 ਦਾ ਦਬਾਅ ਨਹੀਂ, ਇਹ ਤਾਂ ਪੂਰਾ ਫਰਵਰੀ ਦਾ ਮਹੀਨਾ ਹੀ ਇਹਨਾਂ ਦੇ ਭਾਰੂ ਰਹਿਣਾ ਹੈਗਾ। ਦਬਾਅ ਕਿਵੇਂ ਬਣਾਓਗੇ 26 ਤੋਂ ਬਾਅਦ? ਅਗਲੀ ਰਣਨੀਤੀ ਕੀ ਆ ਸਭ ਦੇ, ਕਿਉਂਕਿ 26 ਤਾਂ ਬਹੁਤ ਜਲਦੀ ਆ ਗਈ ਹੈ, ਟਰੈਕਟਰ ਤਿਆਰ ਨੇ, ਕਿਸਾਨ ਇੱਧਰ ਨੂੰ ਆ ਰਹੇ ਨੇ ਵੀਰਾਂ ਕੱਤ ਕੇ, ਪਰ ਉਦੋਂ ਬਾਅਦ ਜੇ 26 ਤੱਕ ਗੱਲ ਨਹੀਂ ਬਣਦੀ, ਉਦੋਂ ਬਾਅਦ ਅਗਲੀ ਰਣਨੀਤੀ ਕੀ ਆ? ਜੇ ਬਜਟ ਸੈਸ਼ਨ ਹੈ ਸਰਕਾਰ ਲਈ ਗਲੇ ਦੀ ਹੱਡੀ ਹੈ, ਤਾਂ ਕਿਸਾਨਾਂ ਦੀ ਕੀ ਤਿਆਰੀ ਹੈ ਫਿਰ ਦੱਸੀ? ਇਹਦੇ ਬਾਰੇ ਅਸੀਂ ਤਿਆਰੀ ਕਰਾਂਗੇ, ਮੀਟਿੰਗ ਕਰ ਰਹੇ ਹਾਂ, ਔਰ 26 ਦਾ ਐਕਸ਼ਨ ਅਸੀਂ ਸਫਲ ਕਰਨ ਤੋਂ ਬਾਅਦ, ਕਿਉਂਕਿ 29 ਨੂੰ ਬਜਟ ਸੈਸ਼ਨ ਹੈਗਾ, ਤਾਂ ਅਸੀਂ ਉਸ ਮੌਕੇ 'ਤੇ ਵੀ ਆਪਣੀ ਜਿਹੜੇ ਸੰਘਰਸ਼ ਜਾਰੀ ਰੱਖਾਂਗੇ, ਕਿਉਂਕਿ ਕੁਛ ਲੋਕ ਜਿਹੜਾ ਮਨਾ ਰਹੇ ਕਿ 26 ਆਖਰੀ ਆ, ਆਖਰੀ ਉਦੋਂ ਹੀ ਹੋਊਗਾ ਜਿੱਦਣ ਕਾਨੂੰਨ ਰੱਦ ਹੋਣਗੇ। ਇਸ ਕਰਕੇ ਉਨਾ ਸਮਾਂ ਕੋਈ ਐਕਸ਼ਨ ਆਖਰੀ ਨਹੀਂ, ਕੋਈ ਐਕਸ਼ਨ ਢਿੱਲਾ ਨਹੀਂ ਹੋਣਾਗਾ, ਕਾਨੂੰਨ ਰੱਦ ਕਰਾਏ ਤੋਂ ਬਿਨਾਂ ਵਾਪਸੀ ਸੰਭਵ ਹੀ ਨਹੀਂ ਹੈਗੀ। ਫਿਰ ਇਹ ਮੰਨ ਲਈਏ ਵੀ ਅੱਜ ਦੀ ਜਿਹੜੀ ਬੈਠਕ ਤੁਸੀਂ ਕਰਨੀ ਹੈ ਉਹਦੇ ਵਿੱਚ ਸਹਿਮਤੀ ਨਹੀਂ ਜਿਤਾਈ ਜਾਊਗੀ, ਜਿਹੜੇ ਵਿਚਾਰ ਚਰਚਾ ਕਰਨ ਦੇ ਲਈ ਬੈਠਕ ਬੁਲਾਈ ਗਈ ਹੈ, ਅਤੇ ਜੋ ਕੱਲ੍ਹ ਨੂੰ ਬੈਠਕ ਹੋਣੀ ਆ ਉਹਦੇ ਵਿੱਚ ਸਰਕਾਰ ਸ਼ਾਇਦ ਕੋਈ ਨਵੀਂ ਪੇਸ਼ਕਸ਼ ਲਿਆਵੇ। ਦੇਖੋ ਅੱਜ ਤੱਕ ਹੁਣ ਤੱਕ ਆਪਾਂ ਖੜ੍ਹੇ ਹਾਂ 32 ਕਿਸਾਨ ਜਥੇਬੰਦੀਆਂ ਅਤੇ ਦੇਸ਼ ਭਰ ਦੀਆਂ ਕਿਸਾਨ ਜਥੇਬੰਦੀਆਂ ਦਾ ਇਹ ਫੈਸਲਾ ਕਿ ਕਾਨੂੰਨ ਰੱਦ ਕਰਾਉਣੇ ਆ, ਔਰ ਸਾਡਾ ਇਹ ਫੈਸਲਾ ਵੀ ਕਾਨੂੰਨ ਰੱਦ ਹੀ ਕਰਾਉਣੇ ਆ, ਔਰ ਇਹੀ ਗੱਲ ਅਸੀਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਕਾਨੂੰਨ ਰੱਦ ਕਰਾਏ ਤੋਂ ਬਿਨਾਂ 1 ਇੰਚ ਵੀ ਇੱਧਰ ਉੱਧਰ ਹੋਣ ਦਾ ਕੋਈ ਮਤਲਬ ਨਹੀਂ। ਬੜੇ ਸਾਲਾਂ ਬਾਅਦ ਇੱਕ ਐਡੀ ਵੱਡੀ ਲਹਿਰ ਬਣੀ ਹੈਗੀ ਆ। ਆਮ ਤੌਰ 'ਤੇ ਕੀ ਹੁੰਦਾ ਨਾ, ਜਿਵੇਂ ਸਰਕਾਰਾਂ ਗੱਲ ਕਰਦੀਆਂ ਨੇ ਵੀ ਯਾਰ ਜਦੋਂ ਆਪਾਂ ਸੰਘਰਸ਼ ਕਰਦੇ ਹਾਂ, ਧਰਨੇ ਮਿਆਰੇ ਕਰਦੇ ਹਾਂ, ਵੀ 7 ਮੰਗਾਂ ਰੱਖੀਆਂ, 4 ਮਨਾ ਲਓ, 3 ਛੱਡ ਦਿਓ, ਇਹ ਉਸ ਤਰ੍ਹਾਂ ਦੀ ਮੂਵਮੈਂਟ ਨਹੀਂ, ਕੁਛ ਸਧਾਰਨ ਧਰਨੇ ਮਿਆਰੇ ਨਹੀਂ। ਇੱਕ ਇਤਿਹਾਸਕ ਲਹਿਰ ਆ ਜਿਹਦੇ 'ਚ ਪੰਜਾਬ, ਹਰਿਆਣਾ, ਯੂਪੀ, ਉੱਤਰਾ, ਇਹਦੇ ਬੱਚਾ ਸ਼ਾਮਲ ਆ। ਹੁਣ ਤਾਂ ਪੂਰੀ ਦੁਨੀਆ 'ਚ ਸਾਡਾ ਭਾਈਚਾਰਾ, ਪੂਰੀ 26 ਜਨਵਰੀ ਨੂੰ ਵੀ ਪੂਰੇ ਦੁਨੀਆ 'ਚ ਅਸੀਂ ਸੱਦਾ ਦਿੱਤਾ ਕਿ ਉਹਦੇ ਉਸ ਦਿਨ ਵੀ ਜਿਹੜੀ ਹੈਗੀ ਆ ਉਹ ਇਸ 26 ਦੇ ਕਿਸਾਨ ਪਰੇਡ ਦੇ ਪੱਖ ਦੇ ਵਿੱਚ ਉਹ ਰੋਸ ਪ੍ਰਦਰਸ਼ਨ ਜਿਹੜੇ ਕਰਨ। ਪੂਰੀ ਦੁਨੀਆ 'ਚ ਘੋਲ ਫੈਲ ਚੁੱਕਾ, ਇਹ ਇਤਿਹਾਸਕ ਘੋਲ ਆ। ਜਾਣਕਾਰ ਵੀ ਜਿੰਨੀ ਸਾਨੂੰ ਜਾਣਕਾਰੀ, ਇਤਿਹਾਸ ਦੀ ਹੋਰ ਜਿਹੜੇ ਵੱਧ ਜਾਣਕਾਰ ਨੇ, ਉਹ ਵੀ ਇਹ ਕਹਿੰਦੇ ਕਿ ਦੁਨੀਆ ਦੇ ਇਤਿਹਾਸ 'ਚ ਇਹੋ ਜਿਹੀ ਕਿਸਾਨ ਲਹਿਰ ਕਦੇ ਉੱਠੀ ਨਹੀਂ, ਜਿਹਨੂੰ ਇੰਨੀ ਹਮਾਇਤ ਮਿਲੀ ਹੋਵੇ। ਇਸ ਕਰਕੇ ਇਹ ਇੱਕ ਇਤਿਹਾਸਕ ਲਹਿਰ ਆ, ਔਰ ਇਹ ਪਹਿਲੀ ਵਾਰੀ ਹੋਊਗਾ ਕਿ ਜਿੰਨੀਆਂ ਮੰਗਾਂ ਰੱਖੀਆਂ ਓਨੀਆਂ ਮਨਵਾਈਆਂ ਨੇ। ਸੋ ਜਿਹੜੀ ਤੁਸੀਂ ਮੰਗ ਲੈ ਕੇ ਆਏ ਹੋ ਉਸੇ ਮੰਗ 'ਤੇ ਹਜੇ ਤੱਕ ਬਜਦੋ, ਅਤੇ ਉਸ ਤੋਂ ਬਿਨਾਂ ਜੇਕਰ ਸਸਪੈਂਡ ਵਾਲੀ ਗੱਲ ਆ ਜਾਂ ਕਿਤੇ ਵੀ ਕਿਤੇ ਨਾ ਕਿਤੇ ਸਹਿਮਤੀ ਨਹੀਂ ਬਣਦੀ ਤੁਹਾਡੇ ਸ਼ਬਦਾਂ ਤੋਂ, ਸਿੱਧੇ ਤੌਰ 'ਤੇ ਸਮਝ ਸਕਦੇ ਹਾਂ ਅਸੀਂ, ਪਰ 26 ਤੋਂ ਪਹਿਲਾਂ ਆਖਰੀ ਸਵਾਲ ਆ, ਕੀ ਲੱਗਦਾ 26 ਤੋਂ ਪਹਿਲਾਂ ਸਰਕਾਰ ਗੱਲ ਤੋਂ ਲਾਉਣਾ ਚਾਹੂਗੀ ਇਸ ਚੀਜ਼ ਨੂੰ? ਦੇਖੋ ਸਰਕਾਰ 'ਤੇ ਦਬਾਅ ਤਾਂ ਬਹੁਤ ਆ, ਉਹਨਾਂ ਵਾਸਤੇ ਮਾਮਲਾ ਕਿਸਾਨ ਪਰੇਡ ਦਾ ਨਹੀਂ ਗਾ, ਮਾਮਲਾ ਇਹ ਆ ਕਿ ਜਿਹੜੀ ਪਰੇਡ ਸੁਬਾਹ ਹੋਣੀ ਆ ਕਿਸਾਨ ਪਰੇਡ ਨੂੰ ਪਰੇਡ ਫਿੱਕੀ ਪਾ ਦੇਣੀ ਆ। ਗੱਲ ਇਹ ਆ ਕਿ ਦੁਨੀਆ ਦੇ ਵਿੱਚ ਗਲੋਬਲ ਮੀਡੀਆ 'ਚ ਮੋਦੀ ਨਹੀਂ ਹੋਣੀਗੀ, 26 ਨੂੰ ਕਿਸਾਨ ਹੋਣੀ ਆ। ਅਸਲ ਦੇ ਵਿੱਚ ਲੋਕਾਂ ਨੇ ਇੱਕ ਤਾਕਤ ਬਣ ਕੇ ਉੱਭਰਨਾ, ਉਹਨਾਂ ਨੂੰ ਤਕਲੀਫ ਇਸ ਗੱਲ ਦੀ ਆ ਕਿ ਜੇ ਲੋਕ ਤਾਕਤ ਬਣ ਕੇ ਉੱਭਰਦੇ ਆ। ਬੜੇ ਪ੍ਰਸਿੱਧ ਪੱਤਰਕਾਰ ਨੇ, ਖੇਤੀਬਾੜੀ ਬਾਰੇ ਲਿਖਦੇ ਨੇ, ਕੌਮਾਂਤਰੀ ਮਤਲਬ ਪ੍ਰਸਿੱਧੀ ਵਾਲੇ ਪੱਤਰਕਾਰ, ਪੀ ਸਾਈ ਨਾਥ ਹੋਰੀ, ਉਹਨਾਂ ਨੇ ਪਿਛਲੇ ਦਿਨੀ ਚੰਡੀਗੜ੍ਹ 'ਚ ਕਿਹਾ ਸੀਗਾ ਪੀਪਲਸ ਆਰ ਰੀਕਲੇਮਿੰਗ ਦਾ ਰਿਪਬਲਿਕ। ਜਿਹੜਾ ਪਬਲਿਕ ਰੀਕਲੇਮ ਕਰ ਰਹੀ ਹੈਗੀ ਆ ਵੀ ਉਹ ਇਕੱਲਾ ਫੌਜੀ ਅਫਸਰਾਂ ਦਾ ਜਾਂ ਅਫਸਰਾਂ ਦਾ ਤਿਉਹਾਰ ਨਹੀਂ ਗਾ, ਜਿਹੜਾ ਗਣਤੰਤਰ ਆ ਉਹ ਲੋਕਾਂ ਦਾ, ਔਰ ਲੋਕ ਉਹ ਕਲੇਮ ਕਰਨਗੇ। ਔਰ 26 ਤਰੀਕ ਨੂੰ ਦਾਅਵਾ ਖੇਤੀ ਕਾਨੂੰਨ ਰੱਦ ਕਰਨ ਦਾ ਨਹੀਂ ਗਾ, ਦਾਅਵਾ ਜਮਹੂਰੀਅਤ ਨੂੰ ਹਾਸਲ ਕਰਨ ਦਾ ਵੀ ਹੋਣਾ।
ਜਮਹੂਰੀਅਤ ਨੂੰ ਹਾਸਲ ਕਰਨ ਦਾ ਦਾਅਵਾ ਕਰਦੇ ਹੁਣ 26 ਤਰੀਕ ਨੂੰ ਇਹ ਦੇਖਣਾ ਆ ਕਿ ਕੋਈ ਨਵਾਂ ਇਤਿਹਾਸ ਜੋ ਰਚਿਆ ਜਾਣਾ ਕਿਸ ਰੂਪ 'ਚ ਰਚਿਆ ਜਾਣਾ ਆਉਣ ਵਾਲੀ ਪੀੜ੍ਹੀ ਉਸ ਇਤਿਹਾਸ ਨੂੰ ਕਿਵੇਂ ਯਾਦ ਰੱਖਦੀ ਹੈ ਅਤੇ ਖਾਸ ਕਰਕੇ ਜੋ ਸੰਵਿਧਾਨ ਦੀ ਗੱਲ ਹੋ ਰਹੀ ਆ ਅਤੇ ਉਹ ਸੰਵਿਧਾਨ ਨੂੰ ਕਿਸ ਤਰੀਕੇ ਨਾਲ ਸਿਰਜਿਆ ਜਾਵੇਗਾ ਕਿ ਉਸ ਤੋਂ ਪਹਿਲਾਂ ਪਹਿਲਾਂ ਖੇਤੀ ਕਾਨੂੰਨ ਰੱਦ ਹੁੰਦੇ ਨੇ ਅਤੇ ਸਸਪੈਂਡ ਵਾਲੀ ਪੇਸ਼ਕਸ਼ ਕੋਈ ਨਵੀਂ ਆਉਂਦੀ ਆ ਜਾਂ ਨਹੀਂ। ਮੈਂ ਸਰਕਾਰ ਆਪਣੇ ਸਹਿਯੋਗੀ ਜਸਪ੍ਰੀਤ ਦੇ ਨਾਲ ਰੋਜ਼ਾਨਾ ਸਪੋਕਸਮੈਨ ਸਿੰਘੂ ਬਾਰਡਰ ਦਿੱਲੀ।